ਓਏ ਹਾਲ ਓਏ ਗੱਲ ਦੀ ਮੈਨੂੰ ਸਮਝ ਨਹੀਂ ਆਉਂਦੀ ਬਈ ਜਿਹੜਾ ਮੇਰਾ ਮਜਬੂਰ ਵਿਰਾ ਹੈ ਉਹ ਵਿਚਾਰਾ ਸੱਚਾ ਹੈ ਅਜੇ ਤਾਈਂ ਜੀ ਅਸਾਂ ਉਹਦੀ ਸ਼ਾਦੀ ਨਹੀਂ ਕਰਾਈ ਕਬਰੇ 'ਚ ਉਹਦੀਆਂ ਲੱਤਾਂ ਬੜੀਆਂ ਵੈਂਦੀਆਂ ਚਲੋ ਮਾਂ ਪਿਓ ਸਾਡਾ ਨਹੀਂ ਸੋਚ ਗਿਆ ਅਸਾਂ ਸੋਚ ਲੈਂਦੇ ਹਾਂ ਸਾਡਾ ਜੋ ਵੱਡਾ ਵਿਰਾ ਹੋਇਆ ਉਹ ਕਰੇਨਾ ਵਾਟੀ ਮੁਸਲੀ ਨੂੰ ਫੋਨ ਉਹ ਅੱਜ ਕੱਲ੍ਹ ਬੜੇ ਰਿਸ਼ਤੇ ਕਰਾਈਂਦਾ ਹੈਲੋ ਓਏ ਵਾਟੀ ਮੁਸਲੀ ਹੈ ਹਾਂ ਹਾਂ ਓ ਯਾਰ ਮੈਂ ਨਾਦਰੀ ਗੱਲ ਪੇ ਕਰੇ ਨਾ ਨਾਦਰੀ ਓ ਯਾਰ ਜਿਹੜਾ ਮੇਰਾ ਵੱਡਾ ਵਿਰਾ ਹੈ ਨਾ ਮਜਬੂਰ ਓਏ ਉਹਦੇ ਵਾਸਤੇ ਇੱਕ ਰਿਸ਼ਤਾ ਲੱਭਣਾ ਆਈ ਪੈਸਿਆਂ ਦੀ ਟੈਨਸ਼ਨ ਨਾ ਲੈ ਤੂੰ ਰਿਸ਼ਤਾ ਕਰਾ ਪੈਸੇ ਅਸਾਂ ਤੈਨੂੰ ਬਹੁ ਦੇ ਦਿਸਾਂ ਓ ਮੈਨੂੰ ਪਤਾ ਤੂੰ ਬਹੁ ਗੰਦਾ ਓ ਤੂੰ ਤਾਂ ਜੇ ਲਭੋਕ ਤੈਨੂੰ ਪਾਉਂਦੀ ਤੂੰ ਤਾਂ ਗੋਹ ਬੋਨ ਕੇ ਖਾ ਵਈ ਨਾ ਹਾਂ ਹਾਂ ਅੱਛਾ ਓ ਠੀਕ ਹੈ ਤੂੰ ਉਹਨਾਂ ਦਾ ਨੰਬਰ ਮੈਨੂੰ ਦੇ ਤੇ ਮੈਂ ਉਹਨਾਂ ਨਾਲ ਰਾਬਤਾ ਕਰਕੇ ਆਪਦੇ ਵਿਰਾਹ ਦੀ ਬਰਾਤ ਲਾ ਕੇ ਬਈ ਨਾ ਆ ਬਸ ਠੀਕ ਹੈ ਦੇ ਨੰਬਰ ਸੈਂਡ ਕਰੇ ਨਾ ਠੀਕ ਹੈ ਨੰਬਰ ਸੈਂਡ ਕਰ ਮੈਂ ਦੇਰ ਤੇ ਸਾਡੀ ਬਰਾਤ ਲਾ ਜਾਵਣੀ ਚੈੱਕ ਕਰੀ ਇਹ ਕਰੀ ਦੁਨੀਆ ਤੂੰ ਉਹਨਾਂ ਔਖੀ ਹੋ ਸੀ ਆ ਸਾ ਕੋ ਪਾਵਲੀ ਨਹੀਂ ਆ ਠੀਕ ਹੈ ਆਹ ਆਹ ਆ ਗਿਆ ਨੰਬਰ ਛੂਏ ਵਾਲਿਆਂ ਦਾ ਹੈਲੋ ਅਸਲਾਮ ਵਾਲੇਕੁਮ ਜੀ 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 ਮੈਂ ਨਾਦਰੀ ਬੋਲਦਾ ਪਿਆ ਨਾਦਰੀ ਹਾਂ ਆ ਕਮਾਲੀਏ ਦਾ ਨੰਬਰਦਾਰ ਬੋਲਦਾ ਪਿਆ ਨਾਦਰੀ ਜੀ ਇਤਲਾਹ ਮਿਲੀ ਆਏ ਬਈ ਤੁਹਾਡੇ ਘਰ ਇੱਕ ਰਿਸ਼ਤਾ ਬੈਠਾ ਹੈ ਉਹ ਵਾਟੀ ਮੁਸੱਲੀ ਮੈਨੂੰ ਤੁਹਾਡਾ ਨੰਬਰ ਦਿੱਤਾ ਜੀ ਤੁਸੀਂ ਵਾਟੀ ਮੁਸੱਲੀ ਦੇ ਜ਼ਿੰਮੇ ਲਾਏ ਹੋਇਆ ਆਈ ਹਾਂ ਨਹੀਂ ਨਹੀਂ ਚੰਗੇ ਬਲੇ ਰਜਦੇ ਆਏ ਅਸਾਂ ਗੱਡੀਆਂ ਸਾਡੇ ਕੋਲ ਉਹ ਬੰਗਲੇ ਸਾਡੇ ਕੋਲ ਘੱਸੀਆਂ ਸਾੜੀਆਂ ਪਈਆਂ ਵਾ ਦੀਆਂ ਮੈਨੂੰ ਅੱਲਾ ਦਾ ਸ਼ੁਕਰ ਹੈ ਅੱਬੋ ਕੁਛ ਹੈ ਸਾਡੇ ਕੋਲ ਅੱਛਾ ਛੂਹਰ ਦਾ ਫੋਟੋ ਨਹੀਂ ਸੈਂਡ ਕਰੇ ਤਾਂ ਕੀ ਹੋ ਗਿਆ ਛੂਹਰ ਦੇ ਹੱਥ ਦਾ ਫੋਟੋ ਚੱਲ ਲਓ ਅਸਾਂ ਆਪੇ ਹੱਥ ਤੂੰ ਪਤਾ ਕਰ ਆਪੇ ਛੂਹਰ ਕਿੱਡੀ ਸੋਹਣੀ ਹੈ ਵੀਰਾ ਮੇਰਾ ਹੀ ਫੁੱਲ ਗੁਲਾਬ ਦਾ ਟੈਨਸ਼ਨ ਨਾ ਲਓ ਹਾਂ ਹਾਂ ਠੀਕ ਹੋ ਗਿਆ ਤੁਸੀਂ ਲੋਕੇਸ਼ਨ ਗੱਲੋ ਅਸਾਂ ਬਰਾਤ ਅਜੋ ਉਹ ਤੁਹਾਡੇ ਕੋਲ ਲੈ ਕੇ ਆਉਂਦੇ ਹਾਂ ਅਸਾਂ ਤਾਂ ਇੱਕ ਮਿੰਟ ਨਹੀਂ ਸੇ ਦੇਰ ਕਰੇਂਦੇ ਹਾਂ ਬਸ ਠੀਕ ਹੈ ਮਿਹਰਬਾਨੀ ਜੀ ਮਿਹਰਬਾਨੀ ਪਿਛਲੀ ਵਾਰੀ ਜਨਾਬ ਆਟੇ ਦਾ ਰੇਟ 6000 ਰੁਪਈਆ ਹੈ ਨਾਲ ਇਮਾਨ ਦੇ ਤੇ ਅਸਾਂ ਆਖਿਆ ਅਸਾਂ ਅਮੀਰ ਹੋ ਜਾ ਗੱਡੀਆਂ ਲੈ ਲਈ ਸਾਂ ਇਸੇ ਪਰ ਬਹੁਤ ਦੋ ਮੁਰੱਬੇ ਜ਼ਮੀਨ ਮੈਂ ਜਿੱਥੇ ਮੇਰੀ ਮੁਰੱਬਾ ਹੈ ਮੁਰੱਬਾ ਹੈ ਹੋਰ ਠੇਕੇ ਤੇ ਲੈ ਲਈ ਮੈਂ ਆਖਿਆ ਡਬਲ ਕਰਕੇ ਕਮਾਈ ਕਰੇ ਸਾਂ ਡਬਲ ਕਰਕੇ ਤੇ ਸਾਂ ਫਸਲਾਂ ਜਨਾਬ ਫਨਾਈਆਂ ਕੱਢ ਦਿੱਤੀਆਂ ਫਸਲਾਂ ਧੜਾ ਧੜ ਗੱਡੀ ਗਿਆ ਧੜਾ ਧੜ ਗੱਡੀ ਗਿਆ ਧੜੋ ਧੜ ਗੱਡੀ ਗਿਆ ਸਾਰੀ ਕਣਕ ਲਾ ਦਿੱਤੀ ਤੇ ਜੇ ਸਰ ਜਨਾਬ ਵਾਲੀ ਨਿਕਲਿਆ ਨਾ ਰੇਟ 5000 ਤੂੰ ਸਿੱਧਾ ਜਨਾਬ 2800 2500 ਉਹ ਤੇ ਮੇਰੀ ਤਬੀਅਤ ਖਰਾਬ ਹੋ ਗਈ ਹੁਣ ਬੰਦਾ ਕੀ ਕਰ ਮੈਂ ਇਸੇ ਬਾਰੂ ਭਾਉ ਆਹ ਜ਼ਮੀਨ ਵੇਚੂ ਹਾਂ ਨਾ ਇਹ ਜ਼ਮੀਨ ਉਸੀ ਤੇ ਨਾ ਸਾਈ ਤੂੰ ਖਜ਼ਾ ਇਹਦੇ ਨਾਲੋਂ ਮੈਨੂੰ ਉਹ ਪਿੰਡੋਂ ਚੰਗਾ ਮੈਂ ਭਾਉ ਅੱਗੇ ਪੇੜ ਕੇ ਬਣਾਈ ਆਈ ਸਾਡੇ ਦਾਦੇ ਪੜਦਾਦੇ ਹੁਣ ਮੈਨੂੰ ਇਹ ਮੈਂ ਪਿੱਛਾ ਵੇਚੂ ਮੈਂ ਦਾਦੇ ਪੜਦਾਦੇ ਦੀ ਪੂਜੂ ਜਦ ਆਦ ਰੱਖੇਦਾ ਹੀ ਨਹੀਂ ਆ ਕੀ ਆਈ ਅਸਲਾਮ ਅਲੈਕੁਮ ਵਾਲੇਕੁਮ ਸਲਾਮ ਉਹ ਮੇਰਾ ਵਿਰਾ ਕੀ ਹਾਲ ਚਾਲ ਹੈ ਠੀਕ ਹੈ ਹਾਲ ਤੇਰੇ ਸਾਹ ਮੇਰੇ ਵੇਖ ਕਾ ਮੇਰੀ ਫਨ ਆਈ ਹੋਈ ਪਈ ਤੂੰ ਆਨਾ ਕੀ ਹਾਲ ਚਾਲ ਹੈ ਭਈ ਹਕੂਮਤ ਵਾਲੇ ਰੇਟ ਕਰਨ ਲਈ 6000 ਉਹਨਾਂ ਕਢਿਆ 2800 2500 ਹਕੂਮਤ ਵਾਲੇ ਤੇ ਚਲੋ ਕਾਸ਼ ਆਈ 3900 ਰੁਪਈਆ ਤੇ ਜਿਹੜੇ ਸਾਡੇ ਜਨਾਬ ਵਾਲੇ ਆ ਉਤਲੇ ਆਨ ਮਾਰਕਾ ਉਤਲੇ ਆ ਉਤਲੀ ਅਸੀਂ ਟਾਲ ਹਾਂ ਹਾਂ ਉਹਨਾਂ ਕੇ ਨਾ ਨਾ ਰੁਪਈਆ 2500 ਕਢੇ ਸਾ ਅੱਛਾ ਹੁਣ ਵਿਰਾ ਇਹ ਗੱਲ ਏ ਭਈ ਤੂੰ ਜੇ ਬੋਂ ਦਾ ਫੂਕਾ ਕੱਢੇ ਤੇ ਨਾਲ ਮੇਰਾ ਹਿੱਸਾ ਵੀ ਤੋ ਵੇਚਣਾ ਹੋਇਆ ਆਪਾਂ ਜੀ ਸੱਕੇ ਵਿਰਾ ਹੋਇਆ ਸੇ ਤੇਰਾ ਹਿੱਸਾ ਤੇ ਹੋਰ ਨਹੀਂ ਵੇਚਣਾ ਮੈਂ ਨਹੀਂ ਵੇਚਣਾ ਕਿਉਂਕਿ ਮੈਂ ਤੇਰੀ ਕਰਾਉਂਗਾ ਸ਼ਾਦੀ ਜ਼ਮੀਨ ਵੇਚ ਕੇ ਨਾ ਨਾ ਐਵੇਂ ਆਪਾਂ ਕੋਲ ਅੱਲਾ ਪਾਕ ਦਾ ਦਿੱਤੋ ਆ ਬਹੁ ਕੋਛੇ ਆਪਣੇ ਕੋਲ ਪੈਸਾ ਪਾ ਮੁੱਕਦਾ ਹੈ ਨਹੀਂ ਆ ਹੁਣ ਮੈਂ ਆਨਲਾਈਨ ਇੱਕ ਰਿਸ਼ਤਾ ਵੇਖਿਆ ਜੀ ਅੱਛਾ ਉਹਨਾਂ ਛੂਹਰ ਦਾ ਗਲਿਆ ਸਿਰਫ ਹੱਥ ਦਾ ਫੋਟੋ ਹੱਥ ਦਾ ਫੋਟੋ ਹਾਂ ਉਹਨਾਂ ਮੂੰਹ ਦਾ ਨਹੀਂ ਗਲਿਆ ਬੇ ਛੂਹਰ ਜਿਹੜੀ ਹੈ ਨਾ ਪ੍ਰੇਸਗਾਰ ਏ ਉਹ ਲਾਂਤੀ ਆ ਓਏ ਉਹ ਜਿਹੜਾ ਹੱਥ ਦਾ ਫੋਟੋ ਗਲਿਆ ਨੇ ਅੱਗੇ ਮੈਂ ਵੇਖਣ ਜਾਵਾਂ ਜਦੋਂ ਮੇਰੀ ਸ਼ਾਦੀ ਹੋ ਜਾਵੇ ਜੇ ਮੈਂ ਗੋਣ ਚਾਵਾਂ ਤੇ ਵਿੱਚ ਭੁੜੜੀ ਨਿਕਲੇ ਤੋ ਤੂੰ ਹੱਥ ਦੇ ਕੇ ਹੱਥ ਇੱਥੇ ਚੈੱਕ ਕਰ ਉਹ ਲਾਖ ਲਾਨਾ ਤੇ ਉਹ ਬੇਵਕੂਫਾ ਹੱਥ ਮੈਨੂੰ ਵੀ ਖਾਈ ਕਲਾ ਮੈਨੂੰ ਪੂਰਾ ਉਹਦਾ ਉਹਨੂੰ ਆਖ ਮੂੰਹ ਵੀ ਖਾਵੇ ਲੱਖ ਲਾਨਾ ਤੇ ਨੇ ਕਬਲੋ ਉਹਨੂੰ ਨੂੰ ਆਖ ਜਿਹੜਾ ਪੂਰਾ ਚਿਹਰਾ ਨਾ ਉਹ ਸਾਡੇ ਵਿਰਾਹ ਨੂੰ ਵੀ ਕਾ ਉਹ ਮੇਰਾ ਵਿਰਾਹ ਤੇਰੀ ਗੱਲ ਬਜਾਏ ਉਹ ਮੈਂ ਬਹੁ ਤਰਲੇ ਲਾਇਆ ਆਣ ਬਈ ਜਿਹੜਾ ਨਾ ਛੂਹਰ ਦਾ ਫੋਟੋ ਸਾਰੀ ਦਾ ਗੱਲੋ
लेकिन छुए परहेजगार निमाज देने। अच्छा आ गल कर ना जो लादिया ते मैनू पहले गल कर भाई ओ निमाज पढ़ दिए पांच वक्त दी निमाज देने ते कुरान पाक पढ़ दिए इसे पारू जनाब उन हद दा फोटो गले ए भी मैं मसे ले आई ओ नाल पे गल दे मखण मेरे बिरा नु दिलासो होई सी हद दा फोटो भी खई सा। अच्छा हुण वेख ले ने बरात दी तैयारी करो अजो तुहाडी बरात डोवणी है ला ते मां बरा तेरी शादी करवाई सा। बरात हो गई सारी तैयार ते जेड़ा तेरा बेली है ना बहादरी ओ अजे तई कोई नहीं उपड़िया नाल मान दे तू होर वेख लगदा दिसदा पई यार तू इस तरह कर नु फोन कर मिनट मां रखी लाके ਪਠਿਆਲੇ ਦੇ ਕੱਪੜਿਆਂ ਨਾਲ ਆ ਲਗਾ ਤੂੰ ਆ ਗਿਆ ਮੈਂ ਆ ਗਿਆ ਹੁਣ ਉਸ ਕੇ ਆਖਿਆ ਉਹ ਆਂਦਾ ਪਿਆ ਹੋ ਸਕਾ ਤੂੰ ਟੈਨਸ਼ਨ ਨਾ ਲਾ ਤੂੰ ਸ਼ੁਰੂਆਤ ਕਰਾ ਤੇ ਮੈਂ ਆਇਓ ਚਲੋ ਮੋੜ ਮੈਂ ਆਪਣੀ ਭੈਣ ਨੂੰ ਸੱਦੀ ਆਵਾਂ ਉਸ ਦੀ ਆਖਿਆ ਮੈਂ ਬਰਾਦ ਦੀ ਬਰਾਦ ਦੇ ਨਾਲ ਜਾਵਣਾ ਤੇ ਮੈਂ ਤਾਂ ਝੁੰਮਰ ਖੇਡਣੀ ਹੋਈ ਉਹ ਕਿੱਥੇ ਹੁਣ ਅੰਦਰ ਤਿਆਰ ਹੋਂਦੀ ਬੈਠੀ ਏ ਕਿਤੇ ਗਈ ਤੇ ਕਾਹੀ ਨਹੀਂ ਗੱਲ ਨਾ ਨਾ ਲੈ ਮਿੰਟ ਬਾ ਮੈਂ ਲਈ ਆਵਾਂ ਉਹਨੂੰ ਜਲਦੀ ਆ ਲਾਂਦੀ ਆ ਜਲਦੀ ਆ ਹੁਣ ਮੈਂ ਤੇਰੇ ਬਾਰੂ ਬੈਠਾ ਹੋਣਾ ਬੈਠਾ ਰਹਾ ਵਾ ਤੇ ਅਗਲੇ ਜੋਏ ਨਾਲ ਮੈਨੂੰ ਬਾਹਰ ਬਾਹਰ ਕੇ ਬਨਾ ਕਰ ਦੇ ਲੈ ਅੱਖੇ ਤੋਂ ਜਲਦੀ ਦੀ ਬਰਾਦ ਨਹੀਂ ਆਈ रुपया दी एक बारी तेनू सगाट बार की दिखा ते ए ढोल बजावना है ना तू शरीका दे जनाब कान सड़े यार कट गल के आहा। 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 आहा।
घर आ गया है ते सकून नाल हौसले नाल अंदर बरात दाखिल होवे ओ नवे अगले तंग हो गया पर डांगे नाल नहीं जुड़ जावे ओ जे सुरलियां दा सा हुन चलावणियां हां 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 चल गए चलो भाजी ओ सुरलियां चल गए उस्ताद जी गवाड फौत की हुई है इस करके सुरलियां फटाके नहीं बजावणे अच्छा चल लगा ले सुरली चल चल आओ आओ अंदर दाखिल हो अपने होवन आले जवाय नाल ये गल करी दी है लख दी लाना ते तेरे मुंह ते बगैर जे ए की गल कीती है केड़ा जवाय कहंदे जवाय ओ आई ने तुहाडा होवन आला जवाई लख लाने ते तेरे मुंह ते साडे घर तो छुवर कोन बसिया सी आप त्राए छुवर बैठे सानू आ नु कोन पर देना निकलो वठ निकलो ढोंड लो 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 ओ चगा जी आ लोकेशन आई ती ये गलत नहीं हो गई ओ लातियो तुसी मेनू मरा नहीं कदेया मोटा बिरा मुआ तुसी मेनू मरा नहीं कदे रहंदे होगे ओ देख नाल आला घर ही नो होई मेनू लगदा नाल आला घर है ओ लख लाना ते मोड़े ते ओरा मोड़ डला मेना ओ पक्की गाल है नाल आला घर चल लगा चलो घर जो फवड़ा मार के मेरे सिर च पड़े ने तो तेरा की जावे चलो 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 बड़ा खुश हो गया यार बू कि मेरी बरात आ गई मैं परिंदा ही नहीं है बस सारी जिंदगी जवाब रहा था कुआरा ओ बड़ी बड़ी ओ मैंने तो मार मार के आज मेरी हालत कर छड़ी थी ओ मैं नहीं परिंदा मेरी तौब हो गई अगर वास्ते नादरिया तू मेरा पियो हो गयो ये मैंने तू परनावन वास्ते कोई दाल मैंने वाके मते नू परनावन ना लड़ती हूँ